ਸਾਂਝਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰੋਮਨਪ੍ਰੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਆ ਯੂਥ ਬੋਲਦਾ ਦੇ ਇੱਕ ਹੋਰ ਐਪੀਸੋਡ ਦੇ ਵਿੱਚ। ਯੂਥ ਬੋਲਦਾ ਦੇ ਵਿੱਚ ਆਪਾਂ ਹਮੇਸ਼ਾ ਯੂਥ ਦੇ ਇੰਪਾਵਰਮੈਂਟ ਦੀ ਗੱਲ ਕਰਦੇ ਆ ਤੇ ਉਹਦੇ ਲਈ ਅੱਜ ਅਸੀਂ ਬਹੁਤ ਹੀ ਸਮਝਦਾਰ ਸੂਝਵਾਨ ਤੇ ਬਹੁਤ ਹੀ ਜ਼ਿਆਦਾ ਐਕਸਪੀਰੀਅੰਸ ਜਿਨ੍ਹਾਂ ਨੂੰ ਹੈਗਾ ਵਾ ਯੂਥ ਦੇ ਨਾਲ, ਉਹਨਾਂ ਨੂੰ ਅੱਜ ਸੱਦਾ ਦਿੱਤਾ ਵਾ। ਉਹ ਦੱਸਣਗੇ ਕਿ ਯੂਥ ਦੇ ਕਿਹੜੇ ਕੈਟੇਗਰੀਜ਼ ਹੁੰਦੀਆਂ ਵਾ ਜਿਹਦੇ ਵਿੱਚ ਉਹਨਾਂ ਨੂੰ ਮਦਦ ਚਾਹੀਦੀ ਹੁੰਦੀ ਆ ਤੇ ਵੋਲੰਟੀਅਰਿਜ਼ਮ ਕਿੰਨਾ ਕੁ ਜ਼ਰੂਰੀ ਆ, ਉਹ ਕਿੱਦਾਂ ਹੋ ਸਕਦਾ ਤੇ ਉਹ ਤੁਹਾਡੇ ਲਈ ਕਿਵੇਂ ਬੈਨੀਫੀਸ਼ੀਅਲ ਹੋ ਸਕਦਾ, ਉਹਦੇ ਸੰਬੰਧ ਵਿੱਚ ਗੱਲ ਕਰਾਂਗੇ ਅੱਜ ਕਿਡਸ ਪਲੇ ਦੇ ਪ੍ਰੈਜ਼ੀਡੈਂਟ ਕਿਰਨ ਤੂਰ ਦੇ ਨਾਲ। ਚਲੋ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਕਿਰਨ। Thank you so much for having me. ਥੈਂਕ ਯੂ ਸੋ ਮਚ ਫॉर ਕਮਿੰਗ। ਤੇ ਅਸੀਂ ਤਾਂ ਦੇਖਿਆ ਸਭ ਤੋਂ ਪਹਿਲਾਂ ਤਾਂ ਕਿ ਤੁਹਾਡੇ ਕੋਲ ਤਾਂ ਐਕਸਪੀਰੀਅੰਸ ਹੀ ਬਹੁਤ ਆ ਆਪਣਾ ਵੋਲੰਟੀਅਰ ਦਾ, ਅਰਾਊਂਡ hundreds of thousands of hours। ਲਾਈਕ ਕਿੰਨੀ ਦੇਰ ਤੋਂ ਤੁਸੀਂ ਵੋਲੰਟੀਅਰ ਕਰ ਰਹੇ ਹੋ? You know what? I can't take all the credit. ਇਹ ਸਾਡੀ ਸਾਰੀ ਟੀਮ ਦੀ ਸੇਵਾ ਆ। So hundreds and thousands of hours ਸਾਡੀ ਟੀਮ ਨੇ ਲਾਏ ਆ volunteering ਵਿੱਚ ਸੇਵਾ ਵਿੱਚ। ਸੋ ਤੁਹਾਡੀ ਟੀਮ ਕਿਡਸ ਪਲੇ, ਲਾਈਕ ਜੇਕਰ ਆਪਾਂ ਗੱਲ ਕਰੀਏ ਕਮਿਊਨਿਟੀ ਦੇ ਵਿੱਚ ਆਪਣਾ ਕਿਡਸ ਪਲੇ ਨੂੰ ਕੌਣ ਨਹੀਂ ਜਾਣਦਾ। ਜਿੱਥੇ ਵੀ ਜਾਓ ਹਰ ਦੂਜਾ ਬੰਦਾ ਕਿਡਸ ਪਲੇ ਦੇ ਨਾਲ ਵੋਲੰਟੀਅਰ ਜ਼ਰੂਰ ਕਰਦਾ ਹੁੰਦਾ ਆ। ਪਰ ਤਾਂ ਵੀ ਅੱਜ ਅਸੀਂ ਚਾਹਾਂਗੇ ਕਿ ਤੁਸੀਂ ਦੱਸੋ ਵਟ ਇਜ਼ ਕਿਡਸ ਪਲੇ, ਕਿਡਸ ਪਲੇ ਹੈ ਕੀ? ਸੋ ਕਿਡਸ ਪਲੇ ਫਾਊਂਡੇਸ਼ਨ ਦੀ ਸ਼ੁਰੂਆਤ ਹੋਈ ਸੀ 2015 ਵਿੱਚ। ਜੀ। ਸਾਡੇ ਫਾਊਂਡਰ ਆ ਕੈਲਦਸਾਂਜ ਜੀ। ਉਹ ਹੈਗੇ ਵੈਂਕੂਵਰ ਪੁਲਿਸ ਡਿਪਾਰਟਮੈਂਟ ਵਿੱਚ ਇਸ ਟਾਈਮ ਤੇ ਸੀਨੀਅਰ ਡਿਟੈਕਟਿਵ ਜੀ। ਐਂਡ ਉਹਨਾਂ ਦਾ ਮਕਸਦ ਇਹੀ ਸੀਗਾ ਕਿ ਅਸੀਂ ਕਿਸ ਤਰ੍ਹਾਂ ਬੱਚਿਆਂ ਦੀ ਮਦਦ ਕਰੀਏ ਤਾਂ ਕਿ ਅੱਗੇ ਜਾ ਕੇ ਉਹ ਸਿਰਫ ਚੰਗੇ ਪਾਸੇ ਲੱਗ ਸਕਣ। ਰਾਈਟ, ਸਾਡੀ ਰਿਸਪੌਂਸਿਬਿਲਿਟੀ ਐਜ਼ ਅ ਕਮਿਊਨਿਟੀ ਸਮਟਾਈਮ ਅਸੀਂ ਇਹ ਭੁੱਲ ਜਾਂਦੇ ਆ। ਸੋ ਜਿਸ ਸਮੇਂ ਕੈਲ ਡਾਊਨਟਾਊਨ ਈਸਟ ਸਾਈਡ ਪੈਟਰੋਲ ਕਰਦੇ ਸੀਗੇ, ਆਪਦੀ ਡਿਊਟੀ ਕਰਦੇ ਸੀ, ਉਹਨਾਂ ਨੇ ਕਿੰਨੇ ਬੱਚੇ ਆਪਣੀ ਕਮਿਊਨਿਟੀ ਦੇ ਵੀ ਉੱਥੇ ਦੇਖੇ। ਸੋ ਉਹਦੇ ਵਿੱਚ ਉਹਨਾਂ ਦਾ ਬੱਚਿਆਂ ਦਾ ਫਾਲਟ ਆ? ਆਈ ਡੋਂਟ ਥਿੰਕ ਸੋ ਐਂਡ ਆਈ ਡੋਂਟ ਬਿਲੀਵ ਸੋ। ਸੋ ਉਹਨਾਂ ਦਾ ਇਹ ਮਕਸਦ ਸੀਗਾ ਕਿਸ ਤਰ੍ਹਾਂ ਉਹ ਫ੍ਰੀ ਪ੍ਰੋਗਰਾਮਸ ਲੈ ਕੇ ਆਉਣ ਕਮਿਊਨਿਟੀ ਵਿੱਚ। ਉਸ ਸਮੇਂ ਉਹ ਕਾਫੀ ਬੱਚਿਆਂ ਨੂੰ ਮਿਲੇ, ਜਿਸ ਕਰਕੇ ਉਹਨਾਂ ਨੂੰ ਲੱਗਿਆ ਕਿ ਆਪਣੀ ਯੂਨੀਫਾਰਮ ਪਾ ਕੇ ਤਾਂ ਉਹ ਬਹੁਤ ਸੇਵਾ ਕਰ ਰਹੇ ਆ, ਪਰ ਯੂਨੀਫਾਰਮ ਤੋਂ ਬਾਹਰ ਕਮਿਊਨਿਟੀ ਲਈ ਉਹ ਕੀ ਕਰ ਸਕਦੇ ਆ। ਉਹਨਾਂ ਨੇ ਜਾ ਕੇ ਆਪਣੇ ਇੰਸਪੈਕਟਰ ਤੋਂ ਥੋੜੀ ਜਿਹੀ ਫੰਡਿੰਗ ਦੀ ਰਿਕੁਐਸਟ ਕੀਤੀ। $500 ਉਹਨਾਂ ਨੇ ਅਚੀਵ ਕੀਤਾ ਬਾਈ ਰਿਕੁਐਸਟਿੰਗ ਦੈਟ ਫੰਡਿੰਗ। ਉਹ $500 ਦੇ ਨਾਲ ਉਹਨਾਂ ਨੇ ਇੱਕ ਦਿਨ ਦਾ ਸੌਕਰ ਟੂਰਨਾਮੈਂਟ ਕੀਤਾ। ਸੋ ਆਫ ਕੋਰਸ ਯੂ ਨੋ ਜਸਟ ਲਾਈਕ ਐਨੀਬਡੀ ਐਲਸ ਤੁਸੀਂ ਕੀ ਕਰ ਲਓਗੇ ਇੱਕ ਦਿਨ ਦੀ ਸੌਕਰ ਨਾਲੇ ਇੰਨੇ ਕੁਐਸਚਨਸ ਰਾਈਜ਼ ਕਰਨੇ, ਬਿਕਾਜ਼ ਐਨੀ ਟਾਈਮ ਯੂ ਟਰਾਈ ਟੂ ਡੂ ਐਨੀਥਿੰਗ ਆਊਟਸਾਈਡ ਆਫ ਨੋਰਮ people sometimes don't appreciate that. So true. Right? But ਤੁਹਾਨੂੰ ਪਤਾ ਹੈ ਕਿ ਤੁਹਾਡੇ goals ਕੀ ਹੈ, ਤੁਹਾਡੇ values ਕੀ ਹੈ। So you put your head down and you keep going. ਜੀ। That's what Cal did. ਉਹ ਇੱਕ ਦਿਨ ਦਾ ਸੌਕਰ ਟੂਰਨਾਮੈਂਟ ਛੋਟੇ ਜਿਹੇ ਡਾਊਨਟਾਊਨ ਈਸਟ ਸਾਈਡ ਦੇ ਪਾਰਕ ਵਿੱਚ ਸੀਗਾ, ਜਿੱਥੇ ਉਹਨਾਂ ਨੇ ਆਪਦੇ ਟਾਈਮ ਤੇ ਜਾ ਕੇ ਤੇ ਦੂਸਰੇ ਆਫਿਸਰਸ ਔਨ ਦੇਅਰ ਡੇ ਆਫ ਜਾ ਕੇ ਜੋ ਵੀ ਨੀਡਲ ਸੀਗਾ, ਕਿੰਨਾ ਕੁਛ ਸੀਗਾ ਡਾਊਨਟਾਊਨ ਈਸਟ ਸਾਈਡ ਦੇ ਪਾਰਕ ਵਿੱਚ, ਸਾਰਾ ਕੁਛ ਕਲੈਕਟ ਕੀਤਾ। And then they allowed over 100 kids to play soccer. That's good. Yeah. ਤੇ ਉਹ ਇੱਕ ਪਾਰਕ ਵਿੱਚੋਂ ਸ਼ੁਰੂ ਹੋਇਆ ਇਨੀਸ਼ੀਏਟਿਵ ਸਿਟੀਜ਼ ਕੀ ਪ੍ਰੋਵਿੰਸਸ ਕੀ ਕਈ ਕੰਟਰੀਜ਼ ਦੇ ਵਿੱਚ ਫੈਲ ਚੁੱਕਾ ਆ। ਤੁਸੀਂ ਇਹ ਜ਼ਰੂਰ ਦੱਸੋ ਕਿਹੜੀਆਂ ਕੰਟਰੀਜ਼ ਦੇ ਵਿੱਚ ਇਸ ਵਕਤ ਕਿਡਸ ਪਲੇ ਦੀਆਂ ਟੀਮਸ ਮੌਜੂਦ ਨੇ? ਇਸ ਸਮੇਂ ਤੇ ਕੈਨੇਡਾ ਵਿੱਚ ਆਪਾਂ ਹੈੱਡਕੁਆਰਟਰ ਆਪਣਾ ਇੱਥੇ ਹੈ BC ਵਿੱਚ, ਆਪਣਾ ਕੈਲਗਰੀ ਵਿੱਚ ਕਾਫੀ ਵੱਡਾ ਪ੍ਰੋਗਰਾਮ ਚੱਲ ਰਿਹਾ ਆ, ਓਨਟਾਰੀਓ ਵਿੱਚ, ਟੋਰਾਂਟੋ ਵਿੱਚ, ਕੋਲੰਬੀਆ, ਪੰਜਾਬ ਇੰਡੀਆ ਐਂਡ ਯੂਗਾਂਡਾ। ਦੈਟਸ ਆਰ ਨਿਊਐਸਟ ਚੈਪਟਰ। That's great. ਤੇ ਜਿੱਦਾਂ ਮੈਂ ਅੱਜ ਆਪਣਾ ਹੈਗਾ ਇੰਟਰਨੈਸ਼ਨਲ ਡੇ ਆਫ ਐਲੀਮੀਨੇਸ਼ਨ ਆਫ ਰੇਸ਼ੀਅਲ ਡਿਸਕ੍ਰਿਮੀਨੇਸ਼ਨ, ਤੇ ਆਪਾਂ ਹਰ ਇੱਕ ਕੰਟਰੀ ਦੇ ਵਿੱਚ ਪਹੁੰਚ ਕਰਦੇ ਪਏ ਆ, ਹਰ ਇੱਕ ਮੂਲ ਦਾ ਬੱਚਾ ਆਪਣੇ ਨਾਲ ਜੁੜਿਆ ਵਾ। ਇਸ ਦਿਨ ਤੇ ਇਸ ਦਿਵਸ ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਸੋ ਸਾਰੇ ਤੋਂ ਪਹਿਲੀ ਗੱਲ ਹੈ ਆਪਾਂ ਸਾਰੇ ਸਟਰਗਲ ਕਰ ਰਹੇ ਹਾਂ। ਸਾਡੇ ਸਾਰਿਆਂ ਦੀ ਕੋਈ ਨਾ ਕੋਈ ਸਟੋਰੀ ਹੈ, some of us more than others, right? So as a community we have to understand this is a collective issue and ਕੋਈ ਇੱਕ ਜਣਾ, ਕੋਈ ਇੱਕ organization, ਕੋਈ ਇੱਕ police officer, ਕੋਈ ਇੱਕ teacher ਇਹ solve ਨਹੀਂ ਕਰ ਸਕਦੇ। ਸੋ ਸਾਨੂੰ collectively ਆ ਕੇ solutions ਲੱਭਣੇ ਪੈਣੇ ਆ। The fact that ਸਾਡੇ ਕੋਲ ਹੁਣ stats ਜਾਂ data ਆ, ਸਾਰੀ information ਹੈ, ਸਾਰਾ experience ਹੈ, we should be doing better as a community. And I think ਕਈ ਗੱਲਾਂ ਤੇ ਅਸੀਂ ਹਜੇ ਵੀ we're falling through the cracks and we're failing a lot of our youth. So it's time ਆਹ ਦਿਨ ਤੇ ਆਪਾਂ ਬੈਠ ਕੇ ਰਿਫਲੈਕਟ ਕਰੀਏ ਸਾਡਾ ਕੀ ਰੋਲ ਆ ਇਸ ਗੱਲ ਵਿੱਚ ਤੇ ਅਸੀਂ ਕਿਹੋ ਜਿਹਾ ਰੋਲ ਪਲੇ ਕਰ ਰਹੇ ਹਾਂ, ਤੇ ਅਸੀਂ ਜੇ ਉਹ ਪੋਜੀਸ਼ਨ ਵਿੱਚ ਹੋਈਏ, ਉਹਨਾਂ ਯੰਗ ਬੱਚੇ ਦੀ ਪੋਜੀਸ਼ਨ ਵਿੱਚ, how would we feel? Right? Sometimes we forget as adults that's okay, this is a fair world, you do your best and you make it. Doesn't work that way. It's not that simple. And I think on a day like today it's important that we reflect. That's so true. ਤੇ ਇਹਦੇ ਨਾਲ ਤੁਸੀਂ ਮੈਨੂੰ ਇਹ ਦੱਸੋ ਕਿ ਕਿਡਸ ਪਲੇ ਇਸ ਵਕਤ ਕਰ ਕੀ ਰਹੀ ਆ? ਸੋ ਇਸ ਸਮੇਂ ਜਿੰਨੇ ਸਾਡੇ ਕੋਲ ਰਿਸੋਰਸ ਹੈ, ਜਿੰਨੇ ਫੰਡਿੰਗ ਹੈ, ਜਿੰਨੇ ਪਾਰਟਨਰਸ ਹੈ, ਉਹਦੇ ਨਾਲ ਅਸੀਂ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਅਸੀਂ ਪ੍ਰੋਗਰਾਮਸ ਰਨ ਕਰ ਰਹੇ ਆ। ਲਾਈਕ ਲਾਸਟ ਵੀਕ ਵੀ ਰਨ ਆਰ ਸਪ੍ਰਿੰਗ ਕੈਂਪ,
ਸੋ ਅਸੀਂ ਟਰਾਈ ਕਰਦੇ ਆ ਵੀ ਸਪ੍ਰਿੰਗ ਟਾਈਮ ਤੇ ਕਿੰਨੇ ਬੱਚੇ ਕੋ ਕੁਝ ਕਰਨ ਨੂੰ ਨਹੀਂ ਹੁੰਦਾ not every family can afford you to put into team sports right Sure. not every family has the means to put their kids in various types of educational opportunities ਉਸ ਸਮੇਂ ਸਾਡਾ ਰੋਲ ਸਾਨੂੰ ਪਲੇ ਕਰਨਾ ਜ਼ਰੂਰੀ ਹੈ I remember as a child ਮੈਂ ਤੇ ਮੇਰੀ ਸਿਸਟਰ ਨੇ ਜ਼ਿਆਦਾ ਸਪੋਰਟਸ ਨਹੀਂ ਖੇਲਿਆ because my brother played right ਜੀ. and that doesn't mean that we were loved any less it's just that ਉਹਨਾਂ means ਸੀਗਾ and he did his best he appreciated that opportunity and he tried to make good out of it ਤੇ ਕਿਡਸ ਪਲੇ ਦੇ ਵਿੱਚ ਕਾਫੀ ਵੋਲੰਟੀਅਰਸ ਨੇ ਕੀ ਤੁਹਾਡੇ ਕੋਲ ਰਫ ਆਈਡੀਆ ਹੈਗਾ ਰਾਈਟ ਨਾਓ ਕਿੰਨੇ ਕੁ ਲੋਕ ਜਿਹੜੇ ਵੋਲੰਟੀਅਰ ਕਰ ਰਹੇ ਨੇ ਕੀ ਉਹਨਾਂ ਦੇ ਏਜ ਗਰੁੱਪ ਨੇ ਉਹਨਾਂ ਦੇ ਥੋੜਾ ਜਿਹਾ ਬੈਕਗ੍ਰਾਉਂਡ ਜਾਂ ਫਿਰ ਪੋਰਟਫੋਲੀਓ ਜੇਕਰ ਤੁਸੀਂ ਸਾਨੂੰ ਦੱਸ ਸਕੋ ਕਿੱਦਾਂ ਦੇ ਲੋਕ ਆ ਜਿਹੜੇ ਉਹ ਆ ਕੇ ਕਿਡਸ ਪਲੇ ਦੀ ਵੋਲੰਟੀਅਰ ਕਰਦੇ ਨੇ So ਸਾਡੇ ਕੋਲ volunteers ਹੈਗੇ ਆ ਜਿਹੜੇ once upon a time participants ਸੀਗੇ ਜੀ you know in different programs ਸਾਡੇ ਕੋਲ volunteer ਹੈਗੇ ਆ ਜਿਹੜੇ maybe a little bit older in their 20s many of them are in their teenage years right ਬੇਸ਼ੱਕ ਕੋਈ volunteer ਕਰਨ ਆਉਂਦਾ ਕਿ ਮੈਨੂੰ 30 hour requirement ਚਾਹੀਦਾ that's a graduation requirement ਕੋਈ ਆਉਂਦਾ ਆ just want to maybe get into policing get into some sort of profession ਕਿ kids ਵਿੱਚ ਸਾਨੂੰ experience ਮਿਲੂਗਾ but many a times fortunately we're able to keep that team going I'll give you one example. One of our girls, ਅਸੀਂ 2016 ਵਿੱਚ ਇੱਕ mentorship program ਸ਼ੁਰੂ ਕੀਤਾ ਸੀ Surrey School ਦੇ ਨਾਲ. First time ever. So we struggled and we made it work. And ਉਹ school ਜਦੋਂ ਅਸੀਂ drive ਕਰਕੇ ਉਹ school ਨੂੰ ਗਏ, very nice neighborhood, you know. When you see a nice neighborhood, you think ਇੱਥੇ ਕਿਹੜੀ poverty ਦੀ ਕੋਈ issue ਹੋਣੀ ਹੈ, ਕੋਈ problem ਹੋਣੀ. So we go in there and it was Cal, myself and one of our other members. So ਜਦੋਂ ਅਸੀਂ drive ਕਰ ਰਹੇ ਸੀ, ਮੈਂ Cal ਨੂੰ ਕਿਹਾ ਕਿ why do you think they've invited us to this particular school of all schools? ਉਹਨੂੰ ਪਤਾ ਸੀ you know he's lived life he's got his experiences he said why don't you ask the principal that so we go in we have our meeting and she says any questions I said yeah I've got a few number one you've got a very nice neighborhood very affluent if poverty is not the issue why are we here because ਮੇਰੇ thinking ਵਿੱਚ ਮੇਰੀ ਇੰਨੀ ਕੀ ਸੋਚ ਸੀਗੀ ਕਿ ਵਾਲੀ ਵਿੱਚ ਹੀ problem ਹੈ ਬਾਕੀ ਸਾਰੀ ਤਾਂ ਠੀਕ ਹੈ right and so I asked her she said the girls you'll be working with come from the basements of these big homes. I used to be that girl once upon a time, right? How did I forget how it's like? So the other thing she said was it's a only girls program क्योंकि उस school ਵਿੱਚ थोड़ा bullying ਚੱਲ ਰਿਹਾ ਸੀਗਾ discrimination ਚੱਲ ਰਹੀ ਸੀ and ਉਹਦੇ ਚ ਘੱਟ ਕੁੜੀਆਂ ਸੀ ਜ਼ਿਆਦਾ ਮੁੰਡੇ ਸੀ so ਜੇ ਤੁਸੀਂ sports field ਤੇ ਦੇਖ ਰਹੇ ਸੀ only boys playing soccer only boys playing basketball so ਅਸੀਂ ਇੱਕ excuse me ਅਸੀਂ ਇੱਕ karate instructor hire ਕੀਤੀ ਜੀ Devinder she's a dear friend of mine and ਉਹਨਾਂ ਨੇ 3 months ਵਿੱਚ ਉਹ girls ਨੇ compete ਕੀਤਾ right and these girls had no idea they had it in them within 3 months they competed they got first place prizes right this is karate we're talking about right it's a big sport it's martial arts and I was studying for finals I was in university at the time ਉਸ ਸਮੇਂ ਸਾਨੂੰ principal ਨੇ letter email ਕੀਤੀ and my first instinct was we messed up right ਕਿੰਨੀਆਂ ਗਲਤੀਆਂ ਹੁੰਦੀਆਂ ਨਵਾਂ program ਹੈ and I thought to myself what did we do why is the principal writing us a letter I opened it up and not a word of lie I started crying and it said in that letter we didn't know the impact we had in return there's a huge impact that was on us right so the principal wrote she said ਨਾ ਉਹਨਾਂ ਦੇ ਮਾਪਿਆਂ ਨੂੰ ਪਤਾ ਸੀ ਵੀ ਇੰਨਾ ਕੈਲੀਬਰ ਆ ਉਹਨਾਂ ਦੀ ਕੁੜੀਆਂ ਵਿੱਚ ਉਹਨਾਂ ਦੀ ਨਿੱਕੀ ਬੱਚੀਆਂ ਵਿੱਚ ਨਾ ਉਹਨਾਂ ਕੁੜੀਆਂ ਨੂੰ ਪਤਾ ਸੀਗਾ and ਨਾ ਕਿ ਉਹ ਕੱਲਾ ਹੁਣ ਸਪੋਰਟਸ ਵਿੱਚ ਅੱਗੇ ਜਾ ਰਹੇ ਐਜੂਕੇਸ਼ਨ ਵਿੱਚ ਵੀ ਕਾਫੀ ਵਧੀਆ ਹੈ ਉਹਨਾਂ ਦੀ ਮੈਂਟਲ ਹੈਲਥ ਵੀ ਕਾਫੀ ਵਧੀਆ ਹੈ so everything plays a role right physical mental health it comes together so that taught me a huge lesson ਕਿ sometimes hurdles ਹੁੰਦੇ ਆ it's hard but look at the impact you're making just keep pushing just keep going and ਉਹ ਉਸ ਗਰੁੱਪ ਚੋਂ ਕਿੰਨੀਆਂ ਕੁੜੀਆਂ ਹੁਣ ਸਾਡੇ ਨਾਲ volunteer ਕਰਦੀਆਂ ਆ and to give back one of them was on the cover of Surrey Now Leader for all the work that's so cool and ਅਸੀਂ ਤੁਹਾਡੀ ਵੀ ਫੋਟੋ ਦੇਖੀ ਸੀਗੀ ਰੀਸੈਂਟਲੀ ਦਰਪਨ ਦੇ ਪੇਜ ਤੇ ਤੁਸੀਂ ਫਰੰਟ ਪੇਜ ਤੇ ਤੁਸੀਂ ਆਏ ਹੋ ਤੇ ਇਟਸ ਹਿਊਜ ਅਚੀਵਮੈਂਟ ਇਵਨ ਆਪਣੀ ਕਮਿਊਨਿਟੀ ਦੇ ਲਈ ਵੀ ਜਿਹੜੀਆਂ ਆਪਣੀਆਂ ਫੀਮੇਲ ਰੋਲ ਮਾਡਲਸ ਆ ਉਹਨਾਂ ਦੀ ਬਹੁਤ ਲੋੜ ਆ ਕਿਉਂਕਿ ਕਈ ਕੁੜੀਆਂ ਵਾ ਆਪਣੇ ਆਪ ਨੂੰ ਬਹੁਤ ਘੱਟ ਸਮਝਦੀਆਂ ਵਾ ਉਹਨਾਂ ਨੂੰ ਲੱਗਦਾ ਵਾ ਕਿ ਵੀ ਕੈਨ ਨਾਟ ਡੂ ਇਟ ਲਾਈਕ ਜਿੱਦਾਂ ਮਰਜ਼ੀ ਕਹਿ ਲਈਏ ਆਪਣੀ ਸੋਸਾਇਟੀ ਹਲੇ ਵੀ ਮੇਲ ਡੋਮੀਨੈਂਟ ਹੈਗੀ ਆ ਆਪਾਂ ਜਿੰਨਾ ਵੀ ਕੋਸ਼ਿਸ਼ ਕਰ ਲਈਏ ਬਟ ਜਦੋਂ ਤੁਹਾਡੇ ਵਰਗੇ ਆਪਣੇ ਫੀਮੇਲ ਰੋਲ ਮਾਡਲ ਸਾਹਮਣੇ ਆਉਂਦੇ ਨੇ ਤਾਂ ਸਾਨੂੰ ਵੀ ਬਹੁਤ ਵਧੀਆ ਲੱਗਦਾ ਵਾ ਕਿ ਛੋਟੀਆਂ ਛੋਟੀਆਂ ਕੁੜੀਆਂ ਕਿਸੇ ਵੱਲ ਦੇਖ ਕੇ ਅੱਗੇ ਜ਼ਰੂਰ ਵਧਣਗੀਆਂ ਕਿਉਂਕਿ ਸਮਟਾਈਮਸ ਉਹਨਾਂ ਨੂੰ ਇੱਕ ਵਿਜ਼ਨ ਦੀ ਇੱਕ ਐਨਕਰੇਜਮੈਂਟ ਦੀ ਲੋੜ ਹੁੰਦੀ ਆ ਜਿਹੜਾ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਐਂਡ ਕੂਡੋਸ ਟੂ ਯੂ ਗਾਇਜ਼ ਵੀ ਆਰ ਸੋ ਪ੍ਰਾਊਡ ਆਫ ਯੂ ਐਂਡ ਤੁਸੀਂ ਆਪਣਾ ਇਹ ਕੰਮ ਇੱਦਾਂ ਹੀ ਜਾਰੀ ਰੱਖੋ ਤੇ ਇਹਦੇ ਨਾਲ ਹੀ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਪ੍ਰੋਗਰਾਮਸ ਕਿਹੜੇ ਕਿਹੜੇ ਸੈਕਸ਼ਨਸ ਕਿਡਸ ਪਲੇ ਦੇ ਵਿੱਚ ਹੈਗੇ ਨੇ ਜਿਹਦੇ ਅੰਡਰ ਤੁਸੀਂ ਪ੍ਰੋਗਰਾਮਸ ਜਿਹੜੇ ਰਨ ਕਰਦੇ ਹੋ ਸੋ ਸਾਡਾ ਸਪੋਰਟਸ ਐਜੂਕੇਸ਼ਨ mentorship
environment, community engagement, and mental health. So ਸਭ ਇਹ ਸਾਡੇ 6 ਜੀ। streams ਆ। ਜੀ ਸਭ ਤੋਂ ਪਹਿਲਾਂ ਆਪਾਂ ਮੈਂਟਲ ਹੈਲਥ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਰਾਈਟ ਨਾਓ ਜੇਕਰ ਆਪਾਂ ਯੂਥ ਦੇ ਵਿੱਚ ਦੇਖੀਏ ਦੇ ਆਰ ਡੀਲਿੰਗ ਵਿਦ ਅ ਲੋਟ ਭਾਵੇਂ ਉਹ ਪੀਅਰ ਪ੍ਰੈਸ਼ਰ ਹੋ ਜਾਵੇ ਭਾਵੇਂ ਮੈਂਟਲ ਹੈਲਥ ਇਸ਼ੂਜ਼ ਹੋ ਜਾਣ ਭਾਵੇਂ ਸਟ੍ਰੈਸ ਹੋ ਜਾਵੇ ਡਿਪਰੈਸ਼ਨ ਹੋ ਜਾਵੇ ਔਨ ਟੌਪ ਆਫ ਦੈਟ ਇਹ ਤੋਂ ਲੰਘਦੇ ਯੂਥ ਆਪਣਾ ਸੁਸਾਈਡ ਵੱਲ ਜਾ ਰਿਹਾ ਵਾ ਸੁਸਾਈਡ ਕੇਸਿਸ ਦੇ ਵਿੱਚ ਇੰਨਾ ਵਾਧਾ ਹੋ ਰਿਹਾ ਵਾ ਤੁਹਾਨੂੰ ਕੀ ਲੱਗਦਾ ਵਾ ਕਿ ਮੇਨ ਰੀਜ਼ਨਸ ਕੀ ਆ ਮੈਂਟਲ ਹੈਲਥ ਦੇ ਵਿੱਚ ਖਰਾਬੀ ਆਉਣ ਦੇ So from whatever understanding, limited understanding I have, ਜੇ ਮੈਂ ਸੋਚਦੀ ਇਸ ਗੱਲ ਬਾਰੇ ਤਾਂ ਤੁਸੀਂ ਸੋਚੋ ਕਿ ਜਿਹੜੇ ਵੀ ਪ੍ਰੋਬਲਮਸ ਆ ਸਾਡੀ ਕਮਿਊਨਿਟੀ ਵਿੱਚ ਰਾਈਟ ਜੀ। ਜਦੋਂ ਸਪੈਸ਼ਲੀ ਯੰਗ ਯੂਥ ਜੀ ਹਾਈ ਸਕੂਲਰਸ ਲੈਟਸ ਸੇ or late elementary kids ਜੇ ਉਹਨਾਂ ਕੋਲ ਸਿਰਫ ਨੈਗੇਟਿਵ ਐਕਸਪੋਜ਼ਰਸ ਹੀ ਆ ਜੀ। whether it's sometimes at home sometimes outside very limited ਆਪਾਂ ਕਹਿੰਦੇ ਆ kids ਦੇ ਬਾਰੇ ਪਤਾ ਹੈ ਹਜੇ ਵੀ ਬੱਚਿਆਂ ਨੂੰ ਨਹੀਂ ਪਤਾ ਜੀ right so ਜੇ ਉਹਨਾਂ ਨੂੰ ਸਿਰਫ ਅਸੀਂ ਪੁੱਠੇ ਪਾਸੇ ਐਕਸਪੋਜ਼ ਕੀਤਾ because those things are readily available whether vaping ਦੇਖ ਲਓ marijuana ਜੋ ਮਰਜ਼ੀ ਹੋ ਜਾਵੇ ਉਹ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡੀ ਬਾਡੀ ਤੇ ਕੀ ਇਫੈਕਟ ਹੋਗਾ ਉਹ ਪਹਿਲਾਂ ਹੀ ਵਿਚਾਰੇ ਐਡਿਕਟਡ ਹੋ ਜਾਂਦੇ ਆ ਜੀ so are we not failing them as a community as a society how is it fair for us to point fingers ਅਸੀਂ ਕਿੱਦਾਂ ਕਹਿ ਸਕਦੇ ਆ ਕਿ ਇਹ 13 ਸਾਲਾਂ ਦਾ ਜਵਾਕ ਸਭ ਤੋਂ ਬੁਰਾ ਆ and is risk to society ਜੀ ਜਦੋਂ ਅਸੀਂ ਉਹਨਾਂ ਨੂੰ ਕਦੇ ਪਲੇਟਫਾਰਮ ਹੀ ਨਹੀਂ ਦਿੱਤਾ ਜੀ right it's very unfair so ਜਦੋਂ ਵੀ ਕੋਈ ਵੀ ਬੱਚੇ ਸਾਡੀ ਆਰਗੇਨਾਈਜੇਸ਼ਨ ਚ ਆਉਂਦੇ ਆ we give them the utmost respect ਕਿਉਂਕਿ ਪਹਿਲੀ ਗੱਲ ਤਾਂ ਉਹਨਾਂ ਨੇ ਇੱਕ ਸਟੈਪ ਲਿਆ ਆ to do better ਜੀ ਦੂਸਰੀ ਗੱਲ ਆ ਅਸੀਂ ਇੰਨੇ ਲਿਮਿਟਡ ਆ as an organization sometimes ਮੈਂ ਕਹਿ ਲਓ ਕਹਿੰਦੀ ਕਾਸ਼ ਸਾਡੇ ਕੋਲ ਇੰਨੇ ਪੈਸੇ ਹੁੰਦੇ ਸੀ ਬਿਲਬੋਰਡ ਲਾ ਦਿੰਦੇ you know free programs ਕਦੇ ਵੀ 2015 ਤੋਂ ਲੈ ਕੇ ਹੁਣ ਤੱਕ ਇੱਕ ਵੀ ਪ੍ਰੋਗਰਾਮ ਲਈ ਅਸੀਂ ਇੱਕ ਵੀ ਡਾਲਰ ਕਿਸੇ ਨੂੰ ਚਾਰਜ ਨਹੀਂ ਕੀਤਾ ਕਿਉਂਕਿ ਅਸੀਂ ਚਾਹੁੰਦੇ ਨਹੀਂ no matter which background you come from ਕਿ ਆਹ financial strain ਤੁਹਾਡੇ ਤੇ ਨਾ ਹੋਵੇ ਨਾ ਤੁਹਾਡੀ ਫੈਮਿਲੀ ਤੇ it's already very difficult so as a community I think we need to do more we need to do better because very easily ਅਸੀਂ point ਕਰ ਦਿੰਦੇ fingers ਕਿ ਆਹ ਤਾਂ ਜਵਾਕ ਹੀ ਹੈ they don't know better ਇਹ ਸੁਣਦੇ ਨਹੀਂ ਹੈ ਇਹਨਾਂ ਨੂੰ ਅਕਲ ਨਹੀਂ ਹੈਗੀ ਜਾਂ ਕਿੰਨਾ ਕੁਝ ਆਪਾਂ ਕਦੇ ਸਿਖਾਇਆ ਹੀ ਨਹੀਂ so what do you expect in return ਜੀ ਬਿਲਕੁਲ ਸਹੀ ਗੱਲ ਆ ਤੇ ਜਦੋਂ ਆਪਾਂ ਮੈਂਟਲ ਹੈਲਥ ਦੀ ਗੱਲ ਕਰਦੇ ਆ ਨਾਲ ਦੀ ਨਾਲ ਇੱਕ ਬਹੁਤ ਵੱਡਾ ਇਸ਼ੂ ਜਿਹੜਾ ਆਪਣੀ ਕਮਿਊਨਿਟੀ ਦੇ ਵਿੱਚ ਹੈਗਾ ਵਾ ਉਹ ਹੈਗਾ ਗੈਂਗ ਲਾਈਫ ਬੱਚੇ ਛੋਟੇ ਜਵਾਕ ਆ ਜਿਹੜੇ ਉਹ ਗੈਂਗ ਲਾਈਫ ਵੱਲ ਜਾ ਰਹੇ ਆ ਛੋਟੇ ਜਵਾਕ ਆ ਜਿਹੜੇ ਉਹ ਡਰੱਗਸ ਵੱਲ ਜਾ ਰਹੇ ਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਉਹਦੇ ਵਿੱਚ ਫੈਮਲੀਜ਼ ਜਾਂ ਫਿਰ ਤੁਹਾਡੇ ਜੇਕਰ ਤੁਸੀਂ ਉਹਨਾਂ ਦੇ ਨੇੜਲੇ ਹੋ ਉਹਦੇ ਵਿੱਚ ਕੀ ਰੋਲ ਪਲੇ ਕਰ ਸਕਦੇ ਨੇ ਸਭ ਤੋਂ ਪਹਿਲੀ ਗੱਲ ਹੈ ਜੇ ਤੁਹਾਡੇ ਕੋਲ ਛੋਟੇ ਬੱਚੇ ਆ ਸਪੈਂਡ ਟਾਈਮ ਵਿਦ them ਉਹਨਾਂ ਨੂੰ ਤੁਸੀਂ ਦਿਖਾਓ ਚੰਗੇ ਪਾਸੇ ਕਿੱਦਾਂ ਲੱਗਣਾ ਹੈ ਆਈ ਅੰਡਰਸਟੈਂਡ ਸਪੈਸ਼ਲੀ ਆਪਣੀ ਇਕਨੋਮੀ ਤੁਸੀਂ ਦੇਖ ਸਕਦੇ ਆ ਇਟਸ ਨਾਟ ਈਜ਼ੀ ਫॉर ਪੇਰੈਂਟਸ ਟੂ ਮੇਕ ਐਂਡਸ ਮੀਟ ਸੋ ਦ ਪ੍ਰੋਬਲਮ ਹੇਅਰ ਇਜ਼ ਕਿ ਕਿਉਂਕਿ ਅਸੀਂ ਆਪਣੀ ਫੈਮਿਲੀਜ਼ ਤੇ ਅਸੀਂ ਗਰੋਇੰਗ ਫੈਮਿਲੀਜ਼ ਤੇ ਇੰਨੇ ਪ੍ਰੈਸ਼ਰ ਪਾਏ ਹੋਏ ਆ ਉਹਦੇ ਕਰਕੇ ਉਹ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਸਕਦੇ right it's a sad reality you can't blame just the parents right so at the end of the day what we need to understand is as a community what are we doing to help raise these kids right Kal hamesha kinde program say it takes a village to raise a child we are that village right so as a village ਉਹ ਕਹਿੰਦੇ ਹੁੰਦੇ ਸਾਨੂੰ ਕਿ ਜਦੋਂ ਪਿੰਡਾਂ ਵਿੱਚ ਕਿਦੋਂ ਵੀ ਕੋਈ ਪ੍ਰੋਬਲਮ ਆਉਂਦੀ ਸੀ ਸਾਲਾਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀਗੇ ਕਿਸੇ ਦਾ ਬੱਚਾ ਆ ਕੁਝ ਵੀ ਆ they came together they found a solution ਉਹ ਮੈਂਟੈਲਿਟੀ ਆਪਾਂ ਇੱਥੇ ਆ ਕੇ ਭੁੱਲ ਕਿੱਦਾਂ ਸਕਦੇ ਆ ਜੀ ਰਾਈਟ ਇਹ ਬੱਚੇ ਮੰਗਦੇ ਕਿ ਕਿਤੇ ਬਿਲੋਂਗ ਕਰਨ as an adult ਜਦੋਂ ਮੈਂ ਰੂਮ 'ਚ ਜਾਂਦੀ ਆ I want to belong when I don't feel easy I want out how can you expect these little kids to be okay right ਉਹ ਵੀ ਬਿਲੋਂਗ ਕਰਨਾ ਚਾਹੁੰਦੇ ਆ ਉਹਨਾਂ ਦੀ ਆਈਡੈਂਟੀਟੀ ਸਟਰੈਂਥਨ ਕਰਨੀ ਸਾਡੀ ਰਿਸਪੌਂਸਿਬਿਲਿਟੀ ਹੈ ਜੇ ਅਸੀਂ ਡਿਫਰੈਂਟ ਰਿਲੀਜਨਸ ਤੋਂ ਵੀ ਬਿਲੋਂਗ ਕਰਦੇ ਆ every religion has their stories ਜੇ ਮੈਂ ਸਿੱਖ ਬੈਕਗ੍ਰਾਉਂਡ ਤੋਂ ਆ ਸੋ ਅਸੀਂ ਵਾਰੀਅਰਸ ਸੀਗੇ ਰਾਈਟ ਸੋ ਜੇ ਅਸੀਂ ਇਹਨਾਂ ਬੱਚਿਆਂ ਨੂੰ ਦੱਸੀਏ ਤੁਸੀਂ ਤਾਂ ਆਲਰੇਡੀ ਇੰਨੀ ਸਟਰੋਂਗ ਹੈਰੀਟੇਜ ਤੋਂ ਆ they won't want to go down that path ਪਰ ਇਹਨਾਂ ਨੂੰ ਪਤਾ ਹੀ ਨਹੀਂ ਹੈ ਰਾਈਟ ਕਿ ਜਦੋਂ ਪ੍ਰੈਸ਼ਨ ਹੁੰਦਾ ਉਦੋਂ ਆਪਾਂ ਅੱਗੇ ਹੋ ਕੇ ਹੈਲਪ ਕਰੀਦੀ ਹੈ that's who a sick is ਜੀ ਰਾਈਟ ਤੇ ਸਾਰਿਆਂ ਦਾ ਭਲਾ ਹੋਣਾ ਚਾਹੀਦਾ ਹੈ right but if we will never tell these kids what even the key principles are of good living then how do we expect them to do any better right they are going to fall down that path they are going to resort to substances to fix up their mental health on their own once again we're failing them and that's something we need to realize as a community ਤੇ ਇੱਕ ਤਾਂ ਹੋ ਗਈ ਗੱਲ ਆਪਾਂ ਉਹਨਾਂ ਨੂੰ ਪ੍ਰੀਵੈਂਟ ਕਰਦੇ ਪਏ ਆ ਆਬਵੀਅਸਲੀ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਿਉਰ ਬਟ ਆਪਣੀ ਕਮਿਊਨਿਟੀ ਦੇ ਵਿੱਚ ਇੱਕ ਬਹੁਤ ਵੱਡਾ ਸਟਿਗਮਾ ਆ ਪੀਪਲ ਡੋਨਟ ਟਾਕ ਅਬਾਊਟ ਇਟ ਉਹਨਾਂ ਨੂੰ ਹੁੰਦਾ ਵਾ ਕਿ ਲੋਕੀ ਕੀ ਕਹੋਗੇ
ਲਾਈਕ ਉਹ ਘਰ ਵਿੱਚ ਹੀ ਉਹ ਬੰਦੇ ਨੂੰ ਰੱਖਦੇ ਆ, ਲਾਈਕ ਉਹ ਜੂਝਦੇ ਰਹੋਗੇ ਆਪ, ਬਟ ਕਿਸੇ ਨੂੰ ਦੱਸੋਗੇ ਨਹੀਂ। ਤੁਹਾਨੂੰ ਉਹ ਪੇਰੈਂਟਸ ਦੇ ਲਈ ਤੁਹਾਡਾ ਕੀ ਮੈਸੇਜ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਕਿ ਉਹਨਾਂ ਦਾ ਮੁੰਡਾ, ਉਹਨਾਂ ਦੀ ਕੁੜੀ ਗਲਤ ਰਾਹ ਤੇ ਜਾ ਰਹੇ ਆ, ਗੇਮਸ ਵੱਲ ਜਾ ਰਹੇ ਆ, ਡਰੱਗਸ ਕਰਦੇ ਆ, ਉਹਨਾਂ ਨੂੰ ਕਿਤੋਂ ਵੇਪ ਲੱਭ ਗਈ ਉਹਨਾਂ ਦੇ ਬੈਗ ਦੇ ਵਿੱਚ, ਜਾਂ ਫਿਰ ਕਿਸੇ ਵੀ ਤਰੀਕੇ ਦਾ ਕੋਈ ਨਸ਼ੀਲਾ ਪਦਾਰਥ ਮਿਲ ਗਿਆ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਉਹਨੂੰ ਕਿੱਦਾਂ ਇਨਕਰੇਜਮੈਂਟ ਦਈਏ? So you have to talk to your kids, right? Gussa of course auga. You know, if I found my little brother with a vape, why wouldn't I be upset? ਵੀ ਮੈਂ ਨਹੀਂ ਚਾਹੁੰਦੀ ਕੋਈ ਵੀ substance, ਕੁਛ ਵੀ ਇਦਾਂ ਦਾ ਉਹਦੇ ਕੋਲ ਹੋਵੇ ਜਿਹਦੇ ਨਾਲ ਉਹਦੀ mental health ਖਰਾਬ ਹੋਵੇ। But at the end of the day, once again, ਕਿਸ ਤਰ੍ਹਾਂ ਆਪਾਂ ਉਸ situation ਨਾਲ ਡੀਲ ਕਰਦੇ ਆ। I'm not a parent by any means, right? ਮੈਨੂੰ ਨਹੀਂ ਪਤਾ ਉਹ ਵਿਚਾਰੇ parents ਕਿੰਨੇ ਔਖੇ ਆ, right? ਉਹਨਾਂ ਨੂੰ ਕਿੰਨੀ difficulties ਦੇ through ਜਾਣਾ ਪਿਆ, first of all to even come to a new country, to make ends meet, ਕਿੰਨਾ ਕੁਛ ਕਰਨ ਨੂੰ। ਪਰ sometimes ਇਹ conversation ਹੋਣੀ ਬਹੁਤ ਜ਼ਰੂਰੀ ਘਰ ਵਿੱਚ। You can't think, okay, ਮੇਰਾ ਬੱਚਾ 10 ਸਾਲਾਂ ਦਾ too little, or 11, 12, 15, no, ਉਹਨਾਂ ਨੂੰ ਸਮਝ ਹੈਗੀ ਹੈ। ਜੇ ਤੁਸੀਂ ਬੈਠ ਕੇ ਦੱਸੋਗੇ, look, ਤਾਂ ਨਹੀਂ ਅਸੀਂ ਤੁਹਾਨੂੰ ਇਹ ਚੀਜ਼ provide ਕਰ ਸਕਦੇ because ਆਪਾਂ ਦੇ ਆਹ goal ਹੈ, ਜੀ, right? ਤੁਸੀਂ ਕਿਉਂ ਨਹੀਂ ਉਹ conversation ਕਰ ਸਕਦੇ ਵੀ ਨਹੀਂ, ਤੁਹਾਨੂੰ ਜੇ ਕੋਈ ਬਾਹਰੋਂ ਕੋਈ substance ਇਦਾਂ ਦੇ ਦਿੰਦੇ ਆ ਤੁਸੀਂ ਨਾ ਲਵੋ, ਇਸ ਕਰਕੇ ਨਾ ਲਵੋ। You have to build the bond at home. Many of the things start at home, right? ਜਦੋਂ ਆਪਾਂ ਬਹੁਤ disconnected ਘਰ ਦੀ ਲਾਈਫ ਨਾਲ ਹੁੰਦੀ ਹੈ, ਜੋ ਬਹੁਤ ਡਰਾਮਾ ਮਿਲਦਾ ਹੈ ਕਰੋ, you will get out, you will want out. So ਜਦੋਂ ਇਹੋ ਜੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡੀ ਪਹਿਲੀ ਸੁਜੈਸ਼ਨ, ਪਹਿਲੀ ਰਿਕੁਐਸਟ ਪੇਰੈਂਟਸ ਜਾਂ ਫੈਮਲੀਜ਼ ਨੂੰ ਹੁੰਦੀ ਹੈ, don't hide it, ਕਰਕੇ ਜੇ ਤੁਹਾਡੇ ਬੱਚੇ ਨੂੰ ਕੁਝ ਹੋ ਗਿਆ ਫਿਰ ਆਪਾਂ ਕਹੋਗੇ ਲੋਕੀ ਕੀ ਕਹਿਣਗੇ, right? It's your kid, they're gone, ਹੁਣ ਕੀ, right? So we always ask them, ਸਾਡੇ ਕੋਲ ਸਾਰੇ ਪਲੇਟਫਾਰਮ ਹੈ, ਸਾਡੇ ਕੋਲ clinical counselors ਆ, ਸਾਡੇ ਕੋਲ mentors ਆ, you just have to come here, get the support. Sometimes ਤੁਹਾਡੇ ਬੱਚੇ ਨੂੰ ਸਿਰਫ they just want to belong. True. We'll give them a program, they'll have a good time. I can keep counting of how many amazing stories we have where ਬੱਚੇ ਆਏ ਆ, they just wanted to have a good time and they wanted to be in good company, they found that there was no other issues, right? So ਤੇ ਇਹਦੇ ਨਾਲ ਹੀ ਮੈਂ ਅੱਗੇ ਵਧਦੇ ਹੋਏ ਪੁੱਛਣਾ ਚਾਹੂੰਗੀ ਕਿ ਵੋਲੰਟੀਅਰ ਕਰਨਾ ਕਿੰਨਾ ਜ਼ਰੂਰੀ ਆ ਆਪਣੇ ਫੈਮਲੀਜ਼ ਨੂੰ, ਆਪਣੇ ਬੱਚਿਆਂ ਨੂੰ ਲੱਗਦਾ ਫ੍ਰੀ ਦੀ ਸੇਵਾ, ਫ੍ਰੀ ਦਾ ਕੰਮ ਕਦੋਂ ਕਰੀਏ, ਲਾਈਕ ਵਾਈ ਵੋਲੰਟੀਅਰ? Well, we all have to play a part. ਇਹ ਆਪਣੀ ਕਮਿਊਨਿਟੀ ਹੈ। ਜੇ ਤੁਸੀਂ ਕੋਈ ਪਾਰਟ ਨਹੀਂ ਪਲੇ ਕਰਨਾ ਮੰਗਦੇ, ਜੇ ਤੁਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰਨਾ ਚਾਹੁੰਦੇ, ਫਿਰ ਤੁਸੀਂ ਕੰਪਲੇਨ ਵੀ ਨਹੀਂ ਕਰ ਸਕਦੇ, right? Whether it's whichever way possible, whichever way wanted. So at the end of the day, you have to, it goes by leading by example. ਜੀ ਜਦੋਂ ਅਸੀਂ organization ਸ਼ੁਰੂ ਕੀਤੀ ਸੀ, one of the volunteers recently talked about this. ਜੇ ਕੋਈ ਵੀ ਕੰਮ ਕਰਨਾ ਸੀ, Khal was the first one. ਜੀ garbage ਚੱਕਣਾ ਹੈ, he's the first one. Ladder ਤੇ ਚੜ੍ਹ ਕੇ sign ਲਾਉਣਾ, he's the first one. Instead of saying you go get work done, it was let's go guys, aha duties here, I'll take this, you take that. So that in itself, if you lead by example, that's what you will find. ਤੇ ਆਉਣ ਵਾਲੇ ਜਿੱਦਾਂ ਹੁਣ some people are doing volunteer work, they are like ਆਪਾਂ ਨੂੰ ਹਮੇਸ਼ਾ ਹੁੰਦਾ ਵਾ ਕਿ ਆਪਾਂ ਜੇਕਰ ਕੁਛ ਵੀ ਕਰਦੇ ਪਏ ਆ ਉਹਦਾ ਫਲ ਜ਼ਰੂਰ ਮਿਲੇ। where volunteerism takes you, ਕਿਹੜੇ ਲਾਈਕ ਇਦਾਂ ਦੇ ਗੋਲਸ ਆ, ਕਿਹੜੇ ਇਦਾਂ ਦੇ ਸਕਿੱਲ ਸੈਟ ਆ, ਜਾਂ ਫਿਰ ਕਿਹੜੀਆਂ ਇਦਾਂ ਦੀਆਂ ਚੀਜ਼ਾਂ ਵਾ ਪਰਸਨ ਕੈਨ ਅਚੀਵ ਜੇਕਰ ਉਹ ਵੋਲੰਟੀਅਰ ਕਰ ਸਕਦੇ ਆ, ਜਿਹਦੇ ਨਾਲ ਆਪਾਂ ਇਸ ਗੱਲ ਦੇ ਨਾਲ ਉਹਨਾਂ ਨੂੰ ਐਨਕਰੇਜ ਵੀ ਕਰ ਸਕਦੇ ਆ ਕਿ this is what you gotta get? So the most basic things is scholarships. We provide scholarships, we provide reference letters, we provide any support you want. ਕਿੰਨੇ ਸਾਡੇ ਮੈਂਬਰਸ ਜਿਹੜੇ ਸੀਗੇ ਵੋਲੰਟੀਅਰ ਸ਼ੁਰੂ ਹੋਏ ਸੀ, 25 ਤੋਂ ਜ਼ਿਆਦਾ ਪੁਲਿਸ ਆਫਸਰ ਹੈ, ਕੋਈ ਕਰੈਕਸ਼ਨਸ ਆਫਸਰ ਹੈ, ਕੋਈ ਮੈਡੀਕਲ ਸਕੂਲ ਜਾ ਰਿਹਾ, ਕੋਈ ਲਾਅ ਸਕੂਲ ਜਾ ਰਿਹਾ, ਕੋਈ UBC ਜਾ ਰਿਹਾ, ਕੋਈ SFE ਜਾ ਰਿਹਾ। They started as young kids, right? ਕੋਈ ਸ਼ੇਰਿਫ ਬਣ ਰਿਹਾ ਹੈ। So at the end of the day, yes, we will support you 100%. ਤੁਸੀਂ ਸਿੱਧੇ ਰਾਹ ਲੱਗੋ, we will help you to get to your goals. ਪਰ ਦੂਸਰੀ ਗੱਲ ਇਹ ਹੈ, ਜੇ ਤੁਸੀਂ ਮੈਨੂੰ ਪੁੱਛਦੇ ਆ, ਮੈਨੂੰ ਕਿਡਸ ਪੇ ਨੇ ਇੰਨਾ ਕੁਐਸਚਨ ਰਿਟਰਨ ਵਿੱਚ ਦਿੱਤਾ ਜਿੰਨਾ ਮੈਂ ਕਹਦੇ ਵੀ I could not pay back, right? So ਜਿਹੜੀ ਤੁਹਾਨੂੰ ਫੀਲਿੰਗ ਆਉਂਦੀ ਹੈ ਫੁਲਫਿਲਮੈਂਟ, ਉਹ ਕੋਈ ਹੋਰ ਚੀਜ਼ ਕਰਕੇ ਨਹੀਂ ਆਉਂਦੀ। ਆਪਾਂ ਸਾਰੇ ਬਹੁਤ ਕੇਪੇਬਲ ਆ, ਆਪਣੇ ਆਪ ਲਈ ਆਪਾਂ ਸਭ ਕੁਝ ਕਰ ਸਕਦੇ ਆ। But when it comes for others, that littlest thing you do for others, ਜਿੰਨੀਆਂ ਤੁਹਾਨੂੰ ਬਲੈਸਿੰਗਸ ਮਿਲਦੀਆਂ ਆ, ਜਿੰਨਾ ਤੁਹਾਨੂੰ ਪਿਆਰ ਮਿਲਦਾ ਆ, nothing beats that, right? ਜੇ ਕਿਸੇ ਨੇ ਕਿਡਸ ਪਲੇ ਦੇ ਨਾਲ ਵੋਲੰਟੀਅਰ ਕਰਨਾ ਹੋਵੇ, ਕੀ ਰਿਕੁਆਇਰਮੈਂਟਸ ਨੇ ਉਹਨਾਂ ਦੇ ਲਈ? You just have to send us an email or send us a text message and you're in. It's that simple. Once again, ਜਦੋਂ Khal ਨੇ organization ਸ਼ੁਰੂ ਕੀਤੀ ਸੀ, the questions were, well, ਇੱਕ ਹੀ ਮਤਲਬ ਹੈ ਕੋਈ ਫੀ ਨਹੀਂ, ਡਾਲਰ ਤਾਂ ਲੈ ਲਓ ਫੈਮਲੀਆਂ ਤੋਂ, $1 $2 ਲੈ ਕੇ ਤੁਹਾਡੀ ਕਿੰਨੀ ਫੀ ਕਵਰ ਹੋ ਜੂਗੀ, ਤੁਹਾਡਾ ਰੈਂਟ ਕਵਰ ਹੋ ਜੂਗਾ, ਤੁਹਾਡੀ ਇੰਸ਼ੋਰੈਂਸ ਕਵਰ ਹੋ ਜੂਗੀ, ਕਿੰਨੇ ਕੁਐਸਚਨ ਹੁੰਦੇ ਆ। ਉਸ ਸਮੇਂ ਉਹਨਾਂ ਨੇ ਕਿਹਾ no,
ਅਸੀਂ ਕਿਸੇ ਤੋਂ ਨਹੀਂ ਲੈਣਾ, ਅਸੀਂ ਆਪ ਜਾ ਕੇ ਫੰਡਿੰਗ ਲੱਭਾਂਗੇ। ਕਿੰਨੇ ਬਿਜ਼ਨੈਸਿਸ ਸਟੱਡੀ ਵਿੱਚ ਹੀ ਆ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ when we started, right? when Cal started. And ਦੂਸਰੀ ਗੱਲ ਆ ਕਿ ਜਦੋਂ ਤੁਸੀਂ ਇੱਥੇ ਆਉਂਦੇ ਆ, right, this is the family. ਜੀ ਜਿੰਨਾ ਕਿds ਮੇਰਾ ਉਹਨਾਂ ਤੋਂ ਵੱਡਾ ਆ, right? So at the end of the day ਸਾਡੇ ਕੋਲ ਸਭ ਕੋਲ ਇੱਕ ਪਲੇਟਫਾਰਮ ਆ, ਪਰ ਜੇ ਸਾਨੂੰ ਕੁਛ ਵੀ ਇੱਥੋਂ ਮਿਲ ਰਿਹਾ, it's important we pay it forward. ਬੇਸ਼ੱਕ ਅਸੀਂ ਸਾਡੇ 15 ਸਾਲਾਂ ਦੇ ਵਾਲੰਟੀਅਰ ਆ, 14 ਦੇ ਆ, 10 ਦੇ ਆ, if there's one thing we teach them, or ਜੇ ਕੋਈ officer ਵੀ ਬਣ ਗਿਆ, it's one thing we teach them is make sure you come back and you give back. ਜੇ Cal ਦੱਸਾਂ ਜਿਹਨਾਂ ਦੀ ਆਪਦੀ ਫੈਮਿਲੀ ਹੈ, full time officer ਹੈ, ਕਿੰਨੀ ਹੋਰ ਰਿਸਪੌਂਸਿਬਿਲਿਟੀਜ਼ ਹੈ, ਜੇ ਉਹ ਟਾਈਮ ਕੱਢ ਸਕਦੇ ਆ, I don't think the rest of us have an excuse. ਬਿਲਕੁਲ ਬਹੁਤ ਸਹੀ ਗੱਲ ਕੀਤੀ ਜੀ ਤੁਸੀਂ ਕਿ ਪ੍ਰਾਇੋਰਟੀਜ਼ ਆਪਣੀਆਂ ਸੈੱਟ ਕਰਨੀਆਂ ਪੈਂਦੀਆਂ ਵੇ ਕਿ ਜਿਹੜੀ ਚੀਜ਼ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਜ਼ਰੂਰ ਕਰਦੇ ਹੋ। ਤੁਸੀਂ ਇੰਨੇ ਵਧੀਆ ਜਾਣਕਾਰੀ ਸਾਨੂੰ ਦਿੱਤੀ ਹਰ ਪੱਖੋਂ, ਭਾਵੇਂ ਮੈਂਟਲ ਹੈਲਥ ਹੋਵੇ, ਭਾਵੇਂ ਉਹ ਗੈਂਗ ਵਾਇਲੈਂਸ ਹੋਵੇ, ਭਾਵੇਂ ਵੋਲੰਟੀਅਰਿਜ਼ਮ ਹੋਵੇ, ਭਾਵੇਂ ਇੰਡੀਵਿਜੂਅਲੀ ਆਪਾਂ ਕਿੱਦਾਂ ਗਰੋ ਕਰਨਾ ਆ। ਅਤੇ ਜਿੱਦਾਂ ਤੁਸੀਂ ਅੱਜ ਯੂਥ ਬੋਲਦਾ ਦੇ ਵਿੱਚ ਆਏ ਹੋ, ਜਿਹੜੇ ਵੀ ਸਾਡੇ ਗੈਸਟ ਆਉਂਦੇ ਆ ਲਾਸਟ 'ਤੇ ਅਸੀਂ ਉਹਨਾਂ ਨੂੰ ਯੂਥ ਨੂੰ ਮੈਸੇਜ ਦੇਣ ਲਈ ਜ਼ਰੂਰ ਕਹਿੰਦੇ ਹਾਂ। ਸੋ ਤੁਹਾਡਾ ਅੱਜ ਦਾ ਯੂਥ ਬੋਲਦਾ ਦਾ ਕੀ ਮੈਸੇਜ ਹੋਗਾ ਯੂਥ ਨੂੰ? That's a tough one. My message is things will get hard. Life is not just super easy. दुनिया भी कुछ भी तुसी try करोगे, किसी भी पासे लगने की कोशिश करोगे, it will be so difficult, especially when you try to change things in your life. Just don't give up. We're all here. We're all here to support you every single day. Some things are so much more harder for me than yesterday, but I just have to keep going. Sometimes it's easy to lose hope. Sometimes it's easy to say, you know what, I'd rather just give up and sit back down. Happens to me all the time, but I just have to understand that I have a role to play. We all do. So let's just keep pushing. But definitely in the end, be kind to yourself. If you're not kind to yourself, you can't expect anybody to be kind. It's a tough world. Give yourself love and spread love. ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਅੱਜ ਸਮਾਂ ਕੱਢਿਆ ਤੇ ਸਾਡੇ ਨਾਲ ਇੰਨੀ ਗੱਲਬਾਤ ਕੀਤੀ, ਇੰਨੀ ਮੁੱਲੇਵਾਨ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਦੁਬਾਰਾ ਤੁਹਾਨੂੰ ਬੁਲਾਵਾਂਗੇ, ਹੋਰ ਕਿਸੇ ਟੌਪਿਕ ਤੇ ਸਪੈਸੀਫਿਕਲੀ ਡੀਪ ਤੱਕ ਜਾ ਕੇ ਗੱਲਬਾਤ ਕਰਾਂਗੇ। ਤੇ ਵਾਂਸ ਅਗੇਨ ਥੈਂਕ ਯੂ ਸੋ ਮਚ। Thank you so much. ਤੇ ਇਹ ਸੀਗੇ ਜੀ ਸਾਡੇ ਅੱਜ ਦੇ ਗੈਸਟ ਮਿਸ ਕਿਰਨ ਥੂਰ, ਜਿਹੜੇ ਆਪ ਵੀ ਵੋਲੰਟੀਅਰ ਕਰਦੇ ਨੇ, ਦੂਜਿਆਂ ਨੂੰ ਵੀ ਐਨਕਰੇਜ ਕਰਦੇ ਨੇ, ਆਪ ਵੀ ਕਮਿਊਨਿਟੀ ਦੇ ਵਿੱਚ ਬਹੁਤ ਸੇਵਾ ਕਰਦੇ ਨੇ, ਦੂਜਿਆਂ ਨੂੰ ਵੀ ਸੇਵਾ ਕਰਨ ਦੇ ਲਈ ਕਹਿ ਰਹੇ ਨੇ। ਜੇ ਤੁਹਾਨੂੰ ਲੱਗਦਾ ਵਾ ਕਿ ਤੁਸੀਂ ਵੀ ਵੋਲੰਟੀਅਰ ਕਰਨਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਵੋਲੰਟੀਅਰ ਕਰਨ ਲਈ ਭੇਜਣਾ ਚਾਹੁੰਦੇ ਹੋ, ਡੂ ਕੰਟੈਕਟ ਕਿਡਸ ਪਲੇ। ਇਟਸ ਸੋ ਸਿੰਪਲ, ਬਸ ਗੂਗਲ 'ਤੇ ਜਾ ਕੇ ਕਿਡਸ ਪਲੇ ਸਰਚ ਕਰ ਲਓ, ਸਾਰਾ ਕੁਛ ਉੱਥੇ ਤੁਹਾਨੂੰ ਮਿਲ ਜੂਗਾ। ਤੇ ਅੱਜ ਦਾ ਸ਼ੋਅ ਇੰਨਾ ਹੀ, ਮਿਲਾਂਗੇ ਅਗਲੇ ਹਫਤੇ ਇੱਕ ਨਵੇਂ ਸ਼ੋਅ ਦੇ ਨਾਲ। ਉਨੀ ਦੇਰ ਤੱਕ ਰੋਮਨਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ।